इस वास्ते संत महापुर जब जद भी दुनिया च आउंदे है सानू इस रस्ते तू बचाउंदे है कि बचन की कोशिश करो किते इस राह ना पै जाए। ये बहुत लंबा रस्ता जे भाई, इत्थे ये रस्ता मुक्कण वाला नहीं है। ये चौरासी बहुत बड़ी है, इतों असी निकल नहीं सकते। ये बहुत दुख ने, जैसे जैसे असी कर्म करांगे वैसे सानू दुख मिलनगे। पर ये जकदम का काम नहीं, जकदम असी उस मालक की भक्ति करके भी असी उस ताकत नू नहीं पा सकते। कुछ टाइम लगता है, टाइम की जरूरत है, हर काम नू टाइम की जरूरत है। जे तुसी कहो कि यकदम असी कोई पढ़ाई कर लईए तो यकदम कोई बीए पढ़ सकदा, आलो बे तू ही तुरना पैंदा है। ये कई बार साखी सुनाइए भी कोई कोई अफसर गया, कोई मुसलमाना का पिंड सी, वो फारसी विच गल्लां करे, उन्होंने कोई पता ना लगे, वो गल्लां गुल्लां करके आ गया, उन्होंने कोई समझ नहीं आई। उन्हां विचों सियाने बंदे जिहड़े सी ओह कहन लगे भी गल बड़ी माड़ी है, फारसी सानू पढ़नी चाहीदी है। फारसी लियाओ, किते भी लभे बिकदी लभे तो लै आओ। उन्हां पैसे कट्ठे किते कोई 250 रुपया काबल च भेज दिता बंदा अपना सियाणा, कि काबल च जरूर उधर पठान रहिंदे है ते फारसी उधरों मिल जाएगी। वो हट्टी हट्टी फिरे, कहे फारसी हैगी है तो लोकी सौ मखौल करन, फारसी किते मुल विकती है। एक शैतान सी बंदा दुकानदार, उसने सोचा भी अकलदार ना ते गंढ दा पूरा है, इहनू फारसी दे ही दईए। उसने घंटे दो घंटे का उसनू टाइम दिता कि तू आके लै जाई, मेरे को हैगी है। वो किसे मांगनू भौर जिहड़ा हुंदा ना इहदा मैंतर जानदा सी, वो किते लगा सी, उहने जाके डब्बे च पा के सारा इकट्ठा करके डब्बे च पा के ते डब्बा बंद करके लै आया ते 250 रुपया उहदे कोल लै लिया। जदों लै लिया उसनू डब्बा देता भी आ लै फारसी, ते कहिंदा भई पढ़ना किदां है, इहदा तरीका भी दस दे। वो कहिंदा तरीका तैनू दस देने आ, एक मकान दे रोशनदान और दरवाजे सारे बंद कर देने, जेड़े पिंड दे तगड़े तगड़े बंदे मौत बार होण ते कपड़े बाहर खोल लैने ते ओ बंदे अंदर वाड़ देने, अंदर वाड़ के फिर इहदा ढक्कण पुट देना। उहना रौला पाणा ही आ, पर दरवाजा बाहरों बंद करना, तुसी खोलना नहीं। जदों बिल्कुल बेहोश जाने रौला मठा हो जाएगा ते फिर फारसी समझ लैना भी फारसी वो पढ़ गए है, उन्होंने असर हो गया, फिर तुसी दरवाजा खोल दो। उन्हें उस तरह किया। हुण भी उही गल है, जिहड़ी चंगी चीज हुंदी है तो तगड़े तगड़े बंदे ही लैंदे आ। पहला जे आटा कंट्रोल च चंगा हुंदा ते अफसरां दे घर पहले जांदा हैगा, जे चौल चंगे आउंदे तो उन्हां दे घर जांदा हैगा, जे खंड चंगी आउंदी तो उन्हां दे घर जांदी हैगी। हाँ जी, मगरों रहिंद खेंद जिहड़ी ओह साढ़े तुहाडे नूं मिलदी हैगी। जदों उसने जाके दस्सिया तो जिहड़े तगड़े बंदे उहने पट पजाणा शुरू कर दित्ते, आके फटाफट कोई आख्या मैं अंदर जाणा, कोई आख्या मैं जाणा हैगा। उन्हें कपड़े खोले, उन्हें दस्सिया तरीका, कपड़े खोल के अंदर वड़ गए, पहलवान बन गए, बड़े बड़े चंगे तगड़े बंदे पिंड च ही जिहड़े। उन्हें कहा वे दस्सा इन्हें ढक्कण पुट दिओ। जदों ढक्कण पुटिया वह फांसी पंजा चौं दिनां दी भुखी पै गई, हर बंदे नूं पै गई। ओह रौला पा जाण अंदरों, मर गयो दरवाजा खोलो। उन्हां नूं दहत मिली वी दरवाजा नहीं खोलना, दरवाजा नहीं खोलिया। जिल्लै बेहोश हो गए फिर उन्हें दरवाजा खोलिया, वो जिहड़े रहिंदे सी बाहर मारे मुड़े उन्हां नूं पै गई फांसी जिहड़ी रहिंदी सी। ਉਹ ਕਿਤੇ ਕਮਾਨ 'ਤੇ ਜਾਈ ਵੜਿਆ, ਕਿਤੇ ਛੱਪੜ 'ਚ ਜਾਈ ਵੜਿਆ, ਕੋਈ ਕਿਤੇ ਜਾਈ ਵੜਿਆ। ਫਾਰਸੀ ਨੇ ਉਹਨਾਂ ਨੂੰ ਫਲਟੀ ਫਲਟੀ ਕਰ ਦਿੱਤਾ ਜੀ।
ਜਦੋਂ ਇਕੱਠੇ ਹੋਏ ਕਿਤੇ ਮਹੀਨੇ ਦੋ ਮਹੀਨਿਆਂ ਨੂੰ, ਕੋਈ ਅੱਖਾਂ ਤੋਂ ਅੰਨਾ ਹੋ ਗਿਆ, ਕੋਈ ਬੁਖਾਰ ਚੜ੍ਹ ਗਿਆ, ਕਿਸੇ ਨੂੰ ਕੁਛ ਹੋ ਗਿਆ, ਕਿਸੇ ਨੂੰ ਕੁਛ, ਕਹਿਣ ਲੱਗੇ ਇੱਦਾਂ ਵੀ ਫਾਰਸੀ ਜਿਹੜੀ ਹੈ ਨਾ ਪੜ੍ਹਨਾ ਤਾਂ ਕਿਤੇ ਰਿਹਾ, ਫਾਰਸੀ ਦਾ ਬੰਦਾ ਜਿੱਥੇ ਆਵੇ ਸਾਡੇ ਪਿੰਡ ਨੂੰ ਮਾਰ ਹੀ ਦਿਓ, ਫਾਰਸੀ ਪੜ੍ਹਨੀ ਤਾਂ ਕਿਤੇ ਰਹੀ। ਅੱਜ ਕੱਲ੍ਹ ਦੀ ਫਾਰਸੀ, ਅਸੀਂ ਭਗਤੀ ਜਿਹੜੀ ਸਾਡੀ ਉਹ ਫਾਰਸੀ ਹੈ, ਅਸੀਂ ਕਹਿੰਦੇ ਯਕਦਮ ਸਾਡਾ ਸ਼ਬਦ ਖੁੱਲ ਜਾਏ, ਯਕਦਮ ਅਸੀਂ ਸੱਚਖੰਡ ਨੂੰ ਚਲੇ ਜਾਏ, ਸੱਚਖੰਡ ਤੋਂ ਅਸੀਂ ਫਟਾਫਟ ਕਦੀ ਥਾਂ 'ਤੇ, ਇੱਕ ਸਾਡੇ ਕੋਲ ਇੱਕ ਵਾਰੀ ਸਾਧੂ ਗਿਆ, ਉਹ ਬੜਾ ਸੋਹਣਾ ਰੋਟੀਆਂ 'ਤੇ ਬਾਬਾ ਖਾਵੇ, ਅਤੇ ਸ਼ਾਮ ਨੂੰ ਜਦੋਂ ਅਸੀਂ ਸ਼ਬਦ ਪੜ੍ਹਨਾ ਅਤੇ ਉਹਨੂੰ ਕਹਿਣਾ ਜੀ ਉਹ ਅੰਮ੍ਰਿਤ ਦਾ ਜ਼ਿਕਰ ਆਵੇ, ਅਤੇ ਕਹਿਣਾ, ਇੱਕ ਦਿਨ ਕਹਿਣ ਲੱਗਾ ਵੀ ਮੈਂ ਮੇਰੀ ਸੁਰਤ ਜਿੱਦਾਂ ਮੱਕੜੀ ਜਾਂਦੀ ਹੈ ਕਦੀ ਉੱਪਰ ਅਤੇ ਕਦੀ ਥੱਲੇ, ਇੱਕ ਮਿੰਟਾਂ 'ਚ ਮੈਂ ਉੱਪਰ ਚਲੀ ਜਾਂਦਾ, ਮਿੰਟਾਂ 'ਚ ਥੱਲੇ ਆ ਜਾਂਦਾ। ਜਦੋਂ ਬਾਣੀ ਪੜ੍ਹੀ ਤਾਂ ਸ਼ਬਦ ਦਾ ਜ਼ਿਕਰ ਆਇਆ ਅਤੇ ਕਹਿੰਦਾ ਉਹ ਸ਼ਬਦ ਮੈਨੂੰ ਵੀ ਕਿਤੇ ਪਿਲਾਓ ਹਾਂ, ਅਤੇ ਮੈਂ ਜਦੋਂ ਤੂੰ ਉੱਪਰ ਜਾਂਦਾ ਉੱਥੇ ਸੁਆਹ ਖਾਣ ਜਾਂਦਾ ਉਹਨਾਂ, ਆਹੋ ਉੱਥੇ ਖੇਹ ਖਾਣ ਜਾਂਦਾ, ਜਦੋਂ ਮੱਕੜੀ ਵਾਲਾ ਲੇਖਾ ਉੱਪਰ ਜਾਂਦਾ ਉੱਥੇ ਕੀ ਖਾਣ ਜਾਂਦਾ ਉਹਨਾਂ, ਮੈਂ ਕਿਹਾ ਉਹ ਤਾਂ ਤੈਨੂੰ ਅੰਮ੍ਰਿਤ ਨਹੀਂ ਮਿਲਦਾ, ਉਹਦੀ ਮੁੱਛ ਐਡੀ ਐਡੀ ਮੁੱਛ ਸੀ ਬਿਲਕੁਲ ਬੰਦਾ। ਮੈਂ ਕਿਹਾ ਸਵੇਰੇ ਕੈਂਚੀ ਲਿਆਈ ਦੀ ਮੁੱਛਾਂ 'ਤੇ ਕਟਾਈਏ ਜ਼ਰਾ, ਘੱਟ ਕਰੀਏ ਜ਼ਰਾ ਥੋੜ੍ਹੀ ਜਿਹੀਆਂ, ਉਹ ਸਵੇਰ ਨੂੰ ਨਿਕਲ ਗਿਆ, ਸਾਨੂੰ ਲੱਭਾ ਹੀ ਨਹੀਂ ਮੁੜੀਏ। ਸੋ ਇਸ ਵਾਸਤੇ ਕਈ ਠੱਗ ਇੱਦਾਂ ਤੁਰਦੇ ਹੈਗੇ ਆ, ਇਹ ਮੱਕੜੀ ਵਾਲਾ ਲੇਖਾ ਮੈਂ ਉੱਪਰ ਜਾਂਦਾ ਕਦੇ ਥੱਲਿਆ ਜਾਂਦਾ, ਅਤੇ ਮੈਂ ਕਿਹਾ ਉੱਪਰ ਤੂੰ ਜਾਂਦਾ ਤਾਂ ਤੈਨੂੰ ਅੰਮ੍ਰਿਤ ਉੱਥੇ ਮਿਲਦਾ ਨਹੀਂ ਹੈਗਾ, ਉੱਥੇ ਖੇਹ ਖਾਣ ਜਾਂਦਾ ਹੁੰਦਾ ਮੈਂ ਕਿਹਾ। ਸੋ ਇਹ ਹਾਲਤ ਇਹ ਫਾਰਸੀ ਅਸੀਂ ਪੜ੍ਹਨ ਵਾਲੇ, ਟਾਈਮ ਲੱਗਦਾ ਹਰ ਚੀਜ਼ ਨੂੰ, ਭਗਤੀ ਨੂੰ ਵੀ ਟਾਈਮ ਲੱਗਦਾ ਹੈ। ਕਿਸੇ ਫਰੂਟ ਦੀ ਮਿਸਾਲ ਲਓ, ਫਰੂਟ ਨੂੰ ਕਿੰਨਾ ਟਾਈਮ ਲੱਗਦਾ ਪੱਕਣ ਵਿੱਚ, ਰਸ ਆਉਣ ਵਿੱਚ, ਮਿੱਠਾ ਬਣਨ ਵਿੱਚ, ਫਸਲਾਂ ਨੂੰ ਕਿਤਨਾ ਟਾਈਮ ਲੱਗਦਾ ਹੈ, ਇਸੇ ਤਰ੍ਹਾਂ ਹਰੇਕ ਚੀਜ਼ ਨੂੰ ਟਾਈਮ ਲੱਗਦਾ। ਯਕਦਮ ਦਾ ਕੋਈ ਕੰਮ ਨਹੀਂ ਹੈ, ਔਰ ਸਾਨੂੰ ਅੱਕਣਾ ਨਹੀਂ ਚਾਹੀਦਾ, ਥੱਕਣਾ ਨਹੀਂ ਚਾਹੀਦਾ, ਉਸ ਮਾਲਕ ਦੇ ਰਸਤੇ ਲੱਗੇ ਰਹਿਣਾ ਚਾਹੀਦਾ। ਇੱਕ ਦਿਨ ਤਾਂ ਇੱਕ ਦਿਨ ਜ਼ਰੂਰ ਉਹ ਮਾਲਕ ਸਾਡੇ 'ਤੇ ਦਿਆ ਕਰੇਗਾ। ਆਏ ਪੁਰਸ਼ ਤੂੰ ਉਸ ਮਾਲਕ ਦੀ ਤਰਫੋਂ ਭੁੱਲ ਗਿਆ ਹੈ, ਔਰ ਦੁਨੀਆ ਦੇ ਖੇਲ ਵਿੱਚ ਵੜ ਗਿਆ ਹੈ। ਭਾਈ ਇਹ ਦੁਨੀਆ ਦਾ ਖੇਲ ਬਹੁਤ ਬੁਰਾ, ਇਹਦੇ ਬਚ ਕੇ ਨਹੀਂ ਕੋਈ ਗਿਆ। ਇਸ ਖੇਲ ਦੇ ਵਿੱਚ, ਦੁਨੀਆ ਦੇ ਖੇਲ 'ਚ ਜਿਹੜਾ ਵੜ ਗਿਆ ਉਹ ਬਚ ਕੇ ਨਹੀਂ ਇੱਥੋਂ ਗਿਆ, ਇੱਥੇ ਕੁਛ ਦੇ ਕੇ ਗਿਆ। ਜਿਸ ਤਰ੍ਹਾਂ ਅਸੀਂ ਪਿੱਛੇ ਦੱਸਿਆ ਜਵਾਰੀਏ ਦੀ ਸੰਗਤ ਕਰਾਂਗੇ, ਸਾਨੂੰ ਜੂਆ ਖੇਲਣਾ ਪਏਗਾ, ਉੱਥੇ ਸਭ ਕੁਝ ਰਹਾ ਕੇ ਜਾਣਾ ਪਏਗਾ। ਅਸੀਂ ਇਸ ਦੁਨੀਆਂ ਦੇ ਖੇਲ ਵਿੱਚ ਤੁਸੀਂ ਦੇਖੋ, ਜੋ ਵੀ ਮਹਾਂਪੁਰਖਾਂ ਦੇ ਬਚਨਾਂ ਤੋਂ ਗਿਰ ਗਿਆ, ਦੁਨੀਆਂ ਦੇ ਖੇਲ 'ਚ ਵੜ ਗਿਆ, ਉਹ ਕੀ ਲੈ ਗਿਆ? ਇੱਥੇ ਗਿਰਿਆ ਔਰ ਦੂਰ ਦਿਸ਼ਾ ਹੋਈ ਉਸ 'ਤੇ, ਕੀ ਖੱਟਿਆ ਇੱਥੇ? ਇਹ ਖੇਲ ਬਹੁਤ ਬੁਰਾ ਹੈ, ਇਹਦੇ ਤੋਂ ਜਿਤਨਾ ਵੀ ਹੋ ਸਕੇ ਬਚਣ ਦੀ ਕੋਸ਼ਿਸ਼ ਕਰੇ। ਉਸ ਖੇਲ ਵਿੱਚ ਬੜੇ ਜੋ ਸਤਿਗੁਰ ਕਹਿੰਦਾ ਹੈ, ਜੋ ਸਤਿਗੁਰ ਕਹਿੰਦਾ ਉਹ ਕੰਮ ਕਰੇ, ਸਹਿਜੇ ਸਹਿਜੇ ਲਗਾ ਰਹੇ, ਲਗਾ ਰਹੇ, ਲਗਾ ਰਹੇ, ਇੱਕ ਦਿਨ ਜ਼ਰੂਰ ਇਹਦਾ ਕੰਮ ਬਣ ਜਾਏਗਾ। ਹਜ਼ੂਰ ਕਈ ਵਾਰ ਮਹਾਰਾਜ ਬਾਬਾ ਸਰਵਣ ਸਿੰਘ ਜੀ ਮਿਸਾਲ ਦਿੰਦੇ ਹੁੰਦੇ ਸੀ ਕਿ ਕਾਲੇ ਪੈਣ ਦੀ ਲੋੜ ਨਹੀਂ, ਤੁਸੀਂ ਕਿਸੇ ਭਨਿਆਰੀ ਤੋਂ ਮਿਸਾਲ ਲਓ, ਖੂਹਾਂ ਤੋਂ ਪਾਣੀ ਭਰਨ ਜਾਂਦੀਆਂ ਬੀਬੀਆਂ ਪੱਥਰਾਂ ਦੀਆਂ ਮਣਾਂ ਆਉਂਦੀਆਂ ਨੇ, ਇੱਕ ਮਿੱਟੀ ਦੇ ਘੜੇ ਨਾਲ ਰੋਜ਼ ਰੋਜ਼ ਰੱਖਣ ਨਾਲ ਉਹਨਾਂ ਪੱਥਰਾਂ 'ਚ ਟੋਏ ਪੈ ਜਾਂਦੇ ਆ, ਟੋਏ ਪੈ ਕੇ ਉਹ ਘੜਾ ਫਿਰ ਆਪਣੇ ਆਪ ਹੀ, ਪਹਿਲਾਂ ਉਸਨੂੰ ਕੋਈ ਸਪੋਰਟਾਂ ਦੇਣਾ ਪੈਂਦੀਆਂ ਨੇ, ਰੱਖਣਾ ਪੈਂਦਾ ਖੜਾ ਕਰਕੇ, ਔਰ ਫਿਰ ਉਹ ਆਪਣੇ ਆਪ ਹੀ ਖੜਾ ਹੋ ਜਾਂਦਾ। ਇੱਕ ਮਿੱਟੀ ਦੇ ਨਾਲ, ਮਿੱਟੀ ਦੇ ਘੜੇ ਨਾਲ ਪੱਥਰ ਘੱਸ ਸਕਦਾ, ਟੋਆ ਪੈ ਸਕਦਾ ਹੈ, ਅਤੇ ਕਿਆ ਤੁਸੀਂ ਰੋਜ਼ ਰੋਜ਼ ਕਰਨ ਨਾਲ ਤੁਹਾਡਾ ਕੁਛ ਨਹੀਂ ਬਣੇਗਾ? ਰੋਜ਼ ਰੋਜ਼ ਜੋ ਕੰਮ ਸਤਿਗੁਰ ਦੱਸਦਾ ਹੈ ਉਹ ਰੋਜ਼ ਰੋਜ਼ ਕੀਤਾ ਜਾਏ ਤਾਂ ਤੁਹਾਡਾ ਵੀ ਭਾਈ ਉਹ ਕੰਮ ਬਣ ਜਾਏ। ਹਾਂਜੀ।